ਖਰੀਦਾ ਰੁੱਤ ਫਿਰੀ ਬਣ ਕੰਬਿਆ ਪੱਤ ਝੜੇ ਚੜ ਪਾਏ ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਥਾਉ ਨਾਹੇ ਪੱਤ ਝੜੀ ਬਣ ਕੰਬਿਆ ਜਾਂ ਪੱਤਝੜ ਹੋ ਗਈ ਨਾ ਬਹੁਤ ਠੰਡ ਹੋਈ ਰੁੱਤ ਫਿਰੀ ਰੁੱਤ ਫਿਰੀ ਬਣ ਕੰਬਿਆ ਰੁੱਤ ਫਿਰੀ ਪੱਤ ਝੜ ਗਏ ਬਣ ਰੁੱਤ ਫਿਰੀ ਪਾਲਾ ਠੰਡ ਆ ਗਈ ਪੱਤ ਝੜ ਜਦੇ ਹੁੰਦੀ ਹੈ ਪੱਤ ਝੜੇ ਚੜ ਪਾਏ ਜਾਂ ਰੁੱਤ ਫਿਰ ਗਈ ਬਣ ਕੰਬਿਆ ਠੰਡ ਦੇ ਵਿੱਚ ਦਰਖਤ ਵੀ ਕੰਬਾ ਛੱਡ ਜਾਂਦਾ ਬਣ ਕੰਬਿਆ ਪੱਤ ਝੜੇ ਚੜ ਪਾਏ ਪੱਤ ਝੜੇ ਚੜ ਪਾਏ ਪੱਤ ਝੜਨ ਲੱਗ ਗਏ ਪੱਤ ਝੜ ਆ ਗਈ ਰੁੱਤ ਕਿਵੇਂ ਫਿਰੀ ਰੁੱਤ ਫਿਰ ਗਈ ਪੰਡਤ ਨੇ ਬਾਟ ਪਾੜ ਲਈ ਕੰਬਾ ਭਲਾ ਪ੍ਰਚਾਰ ਹੋਇਆ ਸੀ ਪੰਡਤ ਨੇ ਬਾਟ ਪਾੜਤੀ ਬਨੂ ਨੇ ਬਾਟ ਪਾੜਤੀ ਰੁੱਤ ਫਿਰ ਗਈ ਪ੍ਰਚਾਰ ਇਹ ਹੋਰ ਹੋ ਗਿਆ ਲੋਕਾਂ ਨੂੰ ਭੈ ਵਿਆਪਤ ਹੋਣ ਲੱਗ ਗਿਆ ਭੈ ਭੀਤ ਹੋਣ ਲੱਗ ਗਏ ਜਿਹੜੇ ਹੁਕਮ ਦੇ ਵਿੱਚ ਚੱਲਦੇ ਸੀ ਉਹ ਭੈ ਦੇ ਵਾਤਾਵਰਣ 'ਚ ਰਹਿਣ ਲੱਗ ਗਏ ਭੈ ਭੀਤ ਕਰਤੇ ਭਰਮ ਨੇ ਭੈ ਪੈਦਾ ਕਰਤੀ ਭਰਮ ਗਿਆਨ ਦਾ ਪ੍ਰਚਾਰ ਕਰਤਾ ਭੈ ਪੈਦਾ ਕਰਤੀ ਲੋਕਾਂ ਦੇ ਅੰਦਰ ਬਣ ਕੰਬ ਗਿਆ ਕੰਬਾ ਛੇੜਤਾ ਬਾਲੀ ਰੁੱਤਨਾ ਦਾ ਪਰੇ ਤਾਂ ਨਹੀਂ ਕੀਤਾ ਆਦਮੀ ਦੇ ਉੱਤੇ ਕੀ ਅਸਰ ਪਿਆ ਸਾਰੇ ਕੰਬ ਗਏ ਪੈ ਭੀਤ ਹੋ ਗਏ ਪੱਤ ਝੜੇ ਚੜ ਪਾਹੇ ਉਹ ਜਿਹੜੇ ਲੱਗੇ ਹੋਏ ਤੇ ਨਾ ਸੰਗਤ ਨਾਲ ਜੁੜੇ ਤੇ ਪਤਰਾਲੀ ਛਾਂ ਸੀ ਉਹ ਝੜਨ ਲੱਗ ਗਏ ਟੁੱਟਣ ਲੱਗ ਗਏ ਸੱਚ ਨਾਲ ਉਹ ਟੁੱਟ ਕੇ ਕੰਬਣ ਥੱਲੇ ਡਿੱਪੇ ਅੰਤਰਾਤਮਾ ਦਾ ਸਾਥ ਛੱਡ ਕੇ ਸਾਰੇ ਜ਼ਮੀਨ ਤੇ ਡਿੱਪੇ ਸੁੱਕ ਗਏ ਸੁੱਕਣ ਗਏ ਜਾਂ ਪੱਤ ਝੜ ਗਏ ਝੜ ਜਾਣਗੇ ਸੁੱਕਣਗੇ ਆਈ ਹਵਾ ਉਡਾ ਕੇ ਪਰੇ ਲੈ ਗਈ ਹਵਾ ਆਈ ਮੂਲ ਤੋਂ ਪਰੇ ਲੈ ਗਈ ਕਸਮ ਪਾਸ਼ ਆ ਉੱਥੇ ਪਏ ਨੇ ਜੰਗਲ ਚ ਪਏ ਨੇ ਪੱਤ ਫੇੜ ਗਈ ਆ ਪੇੜ ਪੱਤ ਆਪਣ ਤੇ ਜੜ੍ਹ ਪੇੜ ਨੂੰ ਖਤਰਾ ਹੋ ਗਿਆ ਵੀ ਜੇ ਪੱਤਿਆਂ ਨੂੰ ਅੱਗ ਪੈ ਗਈ ਮੈਨੂੰ ਪੈ ਜਾਣੀ ਜੇ ਜੰਗਲ ਨੂੰ ਅੱਗ ਲੱਗ ਜਾਏ ਪੱਤੇ ਹੀ ਪੇੜਾਂ ਨੂੰ ਜਾਲ ਦਿੰਦੇ ਨੇ ਪੱਤਿਆਂ ਨੂੰ ਅੱਗ ਪੈਂਦੀ ਹੈ ਪਹਿਲਾਂ ਇਹ ਦੁਨੀਆ ਦੇ ਜਿਹੜੇ ਲੋਕ ਨੇ ਪੱਤੇ ਨੇ ਇਹੀ ਖਿਲਾਫ ਹੋਏ ਹੋਏ ਨੇ ਸੱਚ ਤੇ ਇਹੀ ਸੱਚ ਦੇ ਪੇੜ ਨੂੰ ਸੇਕ ਦੇ ਰਹੇ ਨੇ ਇਹੀ ਬੜੇ ਬੜੇ ਹਵਨ ਕਰਕੇ ਜਾਲ ਰਹੇ ਨੇ ਬੜੇ ਬੜੇ ਹਵਨਾਂ 'ਚ ਕੀ ਆ ਇਹਨਾਂ ਚੰਦਨ ਫੂਕ ਦਿਓ ਇਹਨਾਂ ਘਿਓ ਫੂਕ ਦਿਓ ਘਿਓ ਲੋਕਾਂ ਨੂੰ ਖਿਲਾ ਦਿਓ ਗਰੀਬ ਨੂੰ ਖਿਲਾ ਦਿਓ ਉਹ ਡੰਗਰ ਨੂੰ ਘੋੜੇ ਨੂੰ ਵੀ ਖਿਲਾ ਦਿਓਗੇ ਉਹ ਵੀ ਕੰਮ ਦਊਗਾ ਬਹੁਤ ਨੂੰ ਖਿਲਾ ਦਿਓਗੇ ਉਹ ਵੀ ਕੰਮ ਦਊਗਾ ਆਪ ਖਾ ਲਓਗੇ ਫਿਰ ਤਾਂ ਗੱਲੇ ਹੀ ਕੀ ਆ ਗਰੀਬ ਨੂੰ ਖਿਲਾ ਦਿਓਗੇ ਫਿਰ ਤਾਂ ਗੱਲੇ ਹੀ ਕੀ ਆ ਇਹ ਜਿਹੀਆਂ ਚੀਜ਼ਾਂ ਨੂੰ ਤੁਸੀਂ ਅੱਗ 'ਚ ਫੂਕ ਰਹੇ ਹੋ ਬੁੱਧ ਭ੍ਰਸ਼ਟ ਹੋ ਗਈ ਸੀ ਦੂਜੇ ਨੂੰ ਡਰਾਉਣ ਵਾਸਤੇ ਬਣ ਕੰਬੇ ਰੁੱਤ ਫਿਰ ਗਈ ਬੜੇ ਬੜੇ ਜੱਗ ਕਰਨ ਲੱਗ ਗਏ ਦੂਜੇ ਨੂੰ ਭੈ ਭੀਤ ਕਰਨ ਖਾਤਰ ਰਾਜੇ ਬਣ ਗਏ ਡਰਾ ਕੇ ਉਹ ਘੋੜਾ ਛੱਡ ਕੇ ਡਰਾ ਕੇ ਰਾਜ ਕਾਇਮ ਕਰ ਲੈਣ ਸ਼ਰੀਕ ਖੁਦਾ ਬਣ ਗਏ ਆਪੇ ਖੁਦਾ ਭੁੱਲ ਗਏ ਜਦੋਂ ਵੀ ਕੋਈ ਧਰਮ ਪੈਦਾ ਹੁੰਦਾ ਲੋਕਾਂ ਨੂੰ ਭੈ ਭੀਤ ਕਰਕੇ ਆਪਣੇ ਜਿਵੇਂ ਇਸਲਾਮ ਪੈਦਾ ਹੋਇਆ ਲੋਕ ਭੈ ਭੀਤ ਕੀਤੇ ਆਪਣੇ ਅੰਡਰ ਕੀਤੇ ਇਹ ਵੀ ਰੁੱਤ ਫਿਰੀ ਬਣ ਕੰਬਿਆ ਸੀ ਹਿੰਦੁਸਤਾਨ ਖੁਰਾਸਾਨ ਖਸਮਾਨਾ ਗਿਆ ਹਿੰਦੁਸਤਾਨ ਡਰ ਗਿਆ ਹਿੰਦੁਸਤਾਨ ਸਾਰਾ ਬਣ ਕੰਬਿਆ ਸਾਡਾ ਜਿਹੜਾ ਧਰਮ ਹੈ ਉਹ ਤੇ ਖਤਰਾ ਆ ਗਿਆ ਇਹੋ ਜਿਹਾ ਕੁਛ ਹੁੰਦਾ ਇਹ ਜਿਹੀਆਂ ਗੱਲਾਂ ਨੂੰ ਕਹਿ ਲੈ ਕੇ ਇੱਥੇ ਕੋਰਟ ਜਾਂਦੀਆਂ ਨੇ ਇਹ ਗੱਲਾਂ ਧਰਮ ਦੀ ਹਿਸਟਰੀ ਕੋਰਟ ਹੈ ਇਹਨਾਂ ਦੇ ਵਿੱਚ ਰੁੱਤ ਫਿਰ ਗਈ ਇਸਲਾਮ ਦੀ ਇਸਲਾਮ ਆ ਗਿਆ ਉੱਤੇ ਰੁੱਤ ਫਿਰ ਗਈ ਹਿੰਦੁਸਤਾਨ ਡਰ ਗਿਆ ਬਣ ਕੰਬਿਆ ਪੱਤ ਝੜੇ ਚੜ ਤਾਂ ਲੱਖਾਂ ਹੀ ਬੰਦੇ ਇਸਲਾਮ ਧਾਰਨ ਕਰਕੇ ਚੜ ਗਏ ਲੱਖਾਂ ਬੰਦੇ ਇਸਲਾਮ ਧਾਰਨ ਕਰਕੇ ਚੜ ਗਏ ਇੱਥੋਂ
ਚੜੇ ਚੜ ਪਾਹੇ ਰੋਜ ਪਤਝੜ ਹੋਣ ਲੱਗ ਗਈ। ਚਾਰੇ ਕੁੰਟਾਂ ਢੂੰਡੀਆਂ ਰੋਹਣ ਕਿਤਾ ਹੋਣਾ ਹੈ, ਚਾਰੇ ਕੁੰਡਾਂ ਢੂੰਡ ਲਈਆਂ। ਇਸਲਾਮ ਵਾਲੇ ਵੀ ਦੇਖ ਲੈ, ਕਹਿੰਦਾ ਮੈਂ ਇਹ ਠੀਕ ਹੈ, ਇਸਲਾਮ ਦਾ ਨਹੀਂ ਜੰਮਿਆ ਹੋਇਆ, ਜੰਮਿਆ ਹੋਇਆ ਹਿੰਦੁਸਤਾਨ ਦਾ ਹੈ, ਇਹਦੀ ਬੋਲੀ ਹਿੰਦੁਸਤਾਨ ਦੀ ਹੈ। ਫਿਰ ਇਹਦੇ ਮਾਂ ਬਾਪ ਉੱਧਰੋਂ ਨਹੀਂ ਆਏ, ਅਰਬ ਦੇਸ਼ ਦੇ ਨਹੀਂ ਹੈਗੇ, ਇੱਧਰਲਾ ਹੀ ਹੈ, ਇਹਦੀ ਬੋਲੀ ਸਾਡੀ ਹੈ। ਜੇ ਉੱਧਰਲਾ ਹੁੰਦਾ ਹੋਰ ਭਾਸ਼ਾ 'ਚ ਲਿਖਦਾ ਹੈ, ਇਹ ਭਾਸ਼ਾ 'ਚ ਨਹੀਂ ਸੀ ਲਿਖਦਾ ਹੈ। ਚਾਰੇ ਕੁੰਟਾਂ ਢੂੰਡੀਆਂ ਰਹਿਣ ਕਿਦਾਂ ਹੋਣਾ ਹੈ, ਚਾਰੇ ਕੁੰਡਾਂ ਢੂੰਡ ਲਿਆ, ਇਸਲਾਮ ਵੀ ਦੇਖ ਲਿਆ। ਇਹ ਜਿਹੜੇ ਦੋ ਤਿੰਨ ਧਰਮ ਹੋਰ ਨੇ, ਬੋਧੀ ਸੀ ਪਹਿਲਾਂ, ਬੋਧੀ ਵੀ ਸੀ ਨਾ ਚਾਈਨਾ ਵਗੈਰਾ 'ਚ, ਨਾ ਇੱਧਰ ਅਫਗਾਨਿਸਤਾਨ 'ਚ ਬੋਧੀ ਧਰਮ ਵੀ ਸੀ, ਉਹ ਵੀ ਦੇਖ ਲਏ, ਬੋਧੀ ਵੀ ਬੋਧ ਧਰਮ ਵੀ ਦੇਖ ਲਿਆ ਮੈਂ ਫਿਰ ਕੇ, ਜਿਹੜੇ ਹੀ ਸੀ ਉਹ ਵੀ ਉੱਥੋਂ, ਹਿੰਦੁਸਤਾਨ ਦਾ ਵੀ ਦੇਖ ਲਿਆ, ਮੂਰਤੀ ਪੂਜਾ ਵੀ ਦੇਖ ਲਈ। ਇੱਥੇ ਵੀ ਦੋ ਨੇ ਧਰਮ, ਇੱਕ ਵਿਸ਼ਨੂੰ ਦਾ, ਇੱਕ ਸ਼ਿਵ ਦਾ। ਚਾਰੇ ਕੁੰਟਾਂ 'ਚ ਮੁਕਤੀ ਕਿਤੇ ਵਧੀ, ਰਹਿਣ ਕਿਥਾ ਹੋਣਾ, ਮਰਨਾ ਹਰੇਕ ਜਗ੍ਹਾ ਹੀ ਹੈ, ਮਰਨ ਤੋਂ ਕੋਈ ਨਹੀਂ ਬਚਾ ਸਕਦਾ, ਮੁਕਤੀ ਕੋਈ ਨਹੀਂ ਦੇ ਸਕਦਾ, ਰਹਿਣ ਕਿਥਾ ਹੋਣਾ। ਕਿਸੇ ਪਾਸੇ ਵੀ ਧਰਮ ਐਸਾ ਨਹੀਂ, ਕਿਸੇ ਪਾਸੇ ਵੀ ਐਸੀ ਕੋਈ ਵਿਚਾਰਧਾਰਾ ਨਹੀਂ ਜਿਹੜੀ ਆਦਮੀ ਨੂੰ ਬਚਾ ਸਕਦੀ ਹੈ, ਜਿਹੜੀ ਇਹਨੂੰ ਮੁਕਤੀ ਦੇ ਸਕਦੀ ਹੈ, ਉਹ ਇਹ ਗੱਲ ਕਹਿ ਰਿਹਾ। ਇਹ ਤਾਂ ਜਾਏਗੋ ਆਪਣੇ ਮਾਰਗ ਲਾਏ, ਉਹ ਗੱਲ ਅਲੱਗ ਹੈ, ਉਹ ਕਬੀਰ ਕਹਿ ਰਿਹਾ। ਅਸੀਂ ਮੈਨੂੰ ਬਚਾਉਣਾ ਸਰੀਰ, ਅਸੀਂ ਵੀ ਨਹੀਂ ਬਚਾਉਣਾ, ਆਤਮਾ ਬਚਾਵਾਂਗੇ, ਉਹ ਇਹਦਾ ਜਵਾਬ ਹੈ, ਉਹ ਇਹਦਾ ਜਵਾਬ ਹੈ। ਇਹ ਰਹਿਣ ਆਤਮਾ ਕਰਕੇ, ਸਰੀਰ ਨਹੀਂ ਰਹਿਣਾ, ਉਹ ਤਾਂ ਕਹਿੰਦੇ ਆਤਮਾ ਵੀ ਨਹੀਂ ਰਹਿਣੀ, ਆਤਮਾ ਨੂੰ ਟਿਕਾ ਨਹੀਂ ਹੈ, ਰਹਿਣ ਦਾ ਟਿਕਾ ਨਹੀਂ ਹੈ ਆਤਮਾ। ਹਾਂ, ਰਹਿਣ ਕਿਥਾ ਹੋਣਾ ਹੈ, ਹਾਂ ਕਿਤੇ ਵੀ ਆਤਮਾ ਨੂੰ ਜਗ੍ਹਾ ਨਹੀਂ ਰਹਿਣ ਵਾਸਤੇ, ਸੰਸਾਰ 'ਚ ਆਤਮਾ ਵਾਸਤੇ ਕਿਤੇ ਵੀ ਐਸੀ ਜਗ੍ਹਾ ਨਹੀਂ ਹੈ। ਜਿਵੇਂ ਕੋਈ ਕਹਿ ਦੇਵੇ ਮੱਕੇ 'ਚ ਖੁਦਾ ਹੈ, ਮੱਕੇ 'ਚ ਆਤਮਾ ਨੂੰ ਟਿਕਣ ਨੂੰ ਥੋ ਨਹੀਂ ਹੈ। ਕੋਈ ਕਹਿ ਦੇਵੇ ਫਲਾਣੇ ਮੰਦਰ 'ਚ ਹਰੀ ਹੈ, ਦੱਖਣ ਦੇ ਹਰੀ ਕਾ ਵਾਸਾ, ਉੱਥੇ ਹਰੀ ਦੇ ਚਰਣਾਂ 'ਚ ਉੱਥੇ ਟਿਕਣ ਨੂੰ ਕੋਈ ਜਗ੍ਹਾ ਨਹੀਂ ਹੈ। ਕੋਈ ਕਹੇ ਅੰਮ੍ਰਿਤਸਰ ਸਰੋਵਰ ਹੈ, ਇੱਥੇ ਅਮਰ ਹੋਜੂ, ਉੱਥੇ ਬਿਲਕੁਲ ਝੂਠ ਹੈ। ਉਹ ਕਹਿੰਦਾ ਸਭ ਝੂਠ ਹੈ, ਜੋ ਬਾਹਰ ਦੱਸਿਆ ਸਭ ਝੂਠ ਹੈ, ਕਿਤੇ ਖੁਦਾ ਦਾ ਘਰ ਨਹੀਂ ਬਾਹਰ, ਕਿਤੇ ਇਹਨੂੰ ਟਿਕਾਣਾ ਨਹੀਂ ਰਹਿਣ ਨੂੰ, ਕੋਈ ਜਗ੍ਹਾ ਨਹੀਂ ਅਸੀਂ। ਹਾਂ।